等一下再过来，好吧？我给你吃点东西。
ਕੇ ਮੇਰੀ ਗੱਲ ਸੁਣ ਲੈ, ਇੱਧਰ ਮੇਰੀ ਗੱਲ ਸੁਣ, ਲਿਸਨ ਟੂ ਮੀ। ਜਦੋਂ ਤੂੰ ਆ ਫਿਨਿਸ਼ ਕਰ ਲਈ ਫਿਰ ਬਸ, ਫਿਰ ਹੋਰ ਕਿਸੇ ਤੋਂ ਨਹੀਂ ਮੰਗਣੀ, ਆਪਾਂ ਕਿਸੇ ਤੋਂ ਲੈ ਨਹੀਂ ਸਕਦੇ ਓਕੇ। ਉਹ ਆਪ ਆਪੇ ਲੈ ਕੇ ਆਇਆ, ਆਪ ਆਪੇ ਲੈ ਕੇ ਆਇਆ, ਉਹਦਾ ਆਪਾਂ ਤਾਂ ਫਿਨਿਸ਼ ਕਰ ਲਿਆ।